हेलो दोस्तों, अल्टीमेट और ऑसम वीडियोस देखने के लिए सब्सक्राइब करें हमारा चैनल फूड मूड ऑफिशियल और बेल आइकन को दबाना मत भूलें। हेलो नमस्कार सत श्री अकाल एंड दोस्तों, कैसे आप सब। मैं आपका दोस्त आपका होस्ट मैं एक बार फिर से स्वागत करता हूँ आपके अपने फूड रिव्यू चैनल फूड मूड ऑफिशियल में। तो दोस्तों, जैसा कि अभी आप देख के समझ ही गए हो जो भी अपने शॉर्ट्स देखे पहले, तो बिल्कुल हम आए हैं एक दशमेश फूड पॉइंट पे जहाँ पे दो ही चीज़ें मिलती हैं। एक है इनका ब्रेड पकौड़ा और दूसरी है इनकी गोभी की टिक्की, जो कि हमारे एरिए हमारा एरिया मतलब कि ATI रोड जहाँ पे मैं रहता हूँ, ATI रोड पे बहुत मशहूर है। इनकी गोभी की टिक्की 5 रुपए की सिर्फ टिक्की है और 10 रुपए का ब्रेड पीस है। तो भैया सोचा कि जब हम लोग इतने टेस्ट लेके बार बार खाते हैं तो क्यों ना आपको भी दिखाया जाए, खिलाया जाए। तो मैं यहाँ पहुँचा हूँ दशमेश द बेस्ट फूड पॉइंट पे और एक बार आपको दिखाता हूँ फिर से इनकी टिक्की और कराते हैं टेस्ट आपको। तो चलिए करते हैं आज का ये एपिसोड शुरू। तो दोस्तों, मेरे साथ है तेजपाल जी, तेजपाल सिंह और सोना, जो हैं इस दशमेश फूड पॉइंट के ऑनर, और उनसे जानते हैं। पाजी प्लीज दोस्तों वेलकम टू, सबसे पहला था तो आडा साढ़े शो स्वागत है, ठीक है। और मैनू ये दोस्तों किन्नी देर हो गई थोड़ा इतने रेडी लाते हुए? मैनू जी 15 साल हो गए। 15 साल हो गए इतने लाते हुए, ओके। और अपने को दो ही आइटमां होंगे, एक तो ब्रेड पकौड़ा तो दूजी गोभी की टिक्की। हाँ जी, दो आइटमां होंगे। गोभी की टिक्की बारे दसो की है, ये किवें बनाने हो, क्योंकि बहुत बहुत मशहूर है। 5 रुपए की टिक्की वधिया कोई दिंदा नहीं, सारे लोग गवाह ने मेरे नाल इस चीज़ से। हाँ जी, 5 रुपए। हाँ तो दसो की मतलब इसकी रेसिपी की है, लोग रेसिपी भी पूछते हैं, रेसिपी भी दस्या करो। हाँ जी, ये जी गोभी होंगी, फुल गोभी, हरी मिर्च होंगी, मिर्च वगैरह पाई दी है। बिल्कुल, जो गोभी की टिक्की है वो इनकी स्पेशलिटी है, वो यही बनाते हैं। यहाँ पे आलू की टिक्की तो आपको हर जगह मिल जाएगी, लेकिन गोभी की टिक्की नहीं मिलेगी। तो अभी आपको हम लोग टेस्ट करके बताते हैं गोभी की टिक्की कैसी है, लेकिन उससे पहले जो लोग खा भी रहे हैं उनसे बात करते हैं और उनसे जानते हैं कि कैसा टेस्ट है इसका। तो इनकी जो टिक्की का टेस्ट है वो हम तो देखेंगे ही देखेंगे, टेस्ट करेंगे ही, लेकिन मुझसे ज़्यादा वो लोग बता रहे हैं, बता सकते हैं आपको जो मुझसे पहले खा रहे हैं। तो आप एक काम करो, आप कैमरा लेके इधर आ जाओ, हम लोग इनसे मिलते हैं और जानते हैं टेस्ट के बारे में। तो दोस्तों, यहाँ मैं अकेला नहीं हूँ, बहुत सारे लोग हैं जो इन्जॉय कर रहे हैं ये ब्रेड पकौड़ा और टिक्की है। तो सबसे पहले यहाँ पे भाजी इनसे शुरू करते हैं। सत श्री अकाल भाजी, की हाल चाल जी? बहुत बढ़िया। थोड़ा नाम?
ਨਾਮ ਖੁਸ਼ਵੰਤ ਸਿੰਘ ਹੈ ਜੀ। ਖੁਸ਼ਵੰਤ ਸਿੰਘ ਜੀ, ਮਤਲਬ ਖੁਸ਼ ਰਹਿੰਦੇ ਹੋ ਹਰ ਵੇਲੇ? ਬਿਲਕੁਲ ਬਿਲਕੁਲ ਭਾਜੀ, ਕੀ ਬਾਤ ਹੈ, ਨਾਮ ਹੀ ਖੁਸ਼ਵੰਤ ਔਰ ਬੰਦਾ ਵੀ ਖੁਸ਼। ਤੇ ਦੱਸੋ ਕੀ ਟੇਸਟ ਕਰ ਰਹੇ ਹੋ ਤੁਸੀਂ ਅੱਜ? ਸਰ ਟੇਸਟ ਬਹੁਤ ਵਧੀਆ ਜੀ। ਨਹੀਂ ਖਾ ਕੀ ਰਹੇ ਹੋ? ਟਿੱਕੀ ਕੇ ਬ੍ਰੈਡ ਪਕੌੜਾ ਖਾ ਰਹੇ ਜੀ। ਅੱਛਾ, ਕਿੱਦਾਂ ਦਾ ਲੱਗਿਆ? ਬਹੁਤ ਵਧੀਆ ਜੀ ਟੇਸਟ। ਪਹਿਲੀ ਵਾਰ ਆਏ ਹੋ ਜਾਂ ਅੱਗੇ ਵੀ ਆਏ ਹੋ? ਨਹੀਂ ਅੱਗੇ ਵੀ ਆਉਂਦਾ ਰਹਿੰਦਾ ਜੀ। ਅੱਛਾ, ਟੇਸਟ ਵਧੀਆ ਲੱਗਦਾ ਜ਼ਬਰਦਸਤ? ਟੇਸਟ ਬਹੁਤ ਵਧੀਆ ਜੀ। ਜੇ ਮੈਂ ਕਹਾਂ ਦੱਸੋ ਇਹਨਾਂ ਨੂੰ ਨੰਬਰ ਦੇਣੇ, ਆਪਾਂ ਕਿੰਨੇ ਦੇਵਾਂਗੇ ਬ੍ਰੈਡ ਪਕੌੜੇ ਲਈ? 10 ਚੋਂ ਜੇ ਆਪਾਂ ਬ੍ਰੈਡ ਪਕੌੜੇ ਦੀ ਗੱਲ ਕਰੀਏ, ਜੇ ਆਪਾਂ ਇਹਨਾਂ ਦੇ ਕੰਪੀਟੀਸ਼ਨ ਦੀ ਗੱਲ ਕਰੀਏ ਤਾਂ 10 ਤੋਂ 10 ਨੰਬਰ ਹੈ। ਕੀ ਬਾਤ ਹੈ ਜੀ, 10 ਮੇ ਸੇ 10 ਨੰਬਰ ਦੀਏ ਭਾਈ ਸਾਹਿਬ ਨੇ। ਮਤਲਬ ਇਨਕੋ ਬ੍ਰੈਡ ਪਕੌੜਾ ਬਹੁਤ ਬੜੀਆ ਲਗਾ, ਤੋ ਹਮ ਇਹਨੇ ਕਰਨੇ ਦਿੱਤੇ ਇੰਜੋਏ। ਔਰ ਹਮ ਬਾਤ ਕਰਤੇ ਹੈਂ ਯਹਾਂ ਪੇ ਭਾਈ ਸਾਹਿਬ, ਇਹ ਟਿੱਕੀ ਖਾ ਰਹੇ ਹੈ। ਤੋ ਭਾਜੀ ਕੀ ਹਾਲ ਚਾਲ ਤੁਹਾਡਾ? ਬਸ ਠੀਕ ਹੈ, ਤੁਸੀਂ ਦੱਸੋ? ਵਧੀਆ, ਕੀ ਨਾਮ ਤੁਹਾਡਾ? ਮੇਰਾ ਜੀ ਸਨੀ ਠਾਕੁਰ। ਸਨੀ ਠਾਕੁਰ, ਸਨੀ ਜੀ ਟਿੱਕੀ ਕਿਹੋ ਜੀ ਲੱਗੀ? ਤੁਹਾਡੇ ਸਾਹਮਣੇ ਇਹ ਖਾਈ ਜਾਂਦੇ ਲਗਾਤਾਰ, ਅਤੇ ਮਤਲਬ ਇਸ ਏਰੀਏ 'ਚ ਇੱਦਾਂ ਦੀ ਟਿੱਕੀ ਤਾਂ ਮਿਲਦੀ ਨਹੀਂ ਹੈਗੀ? ਕਿਤੇ ਵੀ ਨਹੀਂ ਮਿਲਦੀ, ਨਾ ਬ੍ਰੈਡ ਪਕੌੜਾ ਮਿਲਦਾ ਇਹੋ ਜਿਹਾ, ਨਾ ਟਿੱਕੀ ਮਿਲਦੀ ਇਸ ਏਰੀਏ 'ਚ। ਅਤੇ ਮੈਨੂੰ ਇੱਕ ਚੀਜ਼ ਦੱਸੋ, ਟਿੱਕੀ ਦਾ ਰੇਟ ਕੀ ਆ? ਇਹ ਤਾਂ ਜਸਟ 5 ਰੁਪੀਸ ਪਰ ਟਿੱਕੀ। ਔਰ ਲੱਗਦਾ ਬੰਦਾ ਸਰਵਾਈਵ ਕਰੂਗਾ 5 ਰੁਪਏ 'ਚ ਟਿੱਕੀ ਵੇਚ ਕੇ? ਕਿੱਦਾਂ ਕਮਾਉਂਦਾ ਹੋਊਗਾ? ਬਸ ਉਹੀ ਹੈ, ਪ੍ਰੋਡਕਸ਼ਨ ਇਹਨਾਂ ਦੀ ਜ਼ਿਆਦਾ ਵਾ, ਤਾਂ ਹੋਪਸ ਹੋ ਗਈ ਤੁਹਾਡੀ ਵੀਡੀਓ ਨਾਲ ਹੋਰ ਪ੍ਰੋਡਕਸ਼ਨ ਇਹਨਾਂ ਦੀ ਵਧੇ। ਉਹ ਤਾਂ ਵਾਹਿਗੁਰੂ ਜੀ ਦੇ ਹੱਥਾਂ ਤੋਂ ਬਾਬਾ ਗੁਰਦਾਸ ਜੀ ਮਿਹਰ ਕਰਨਗੇ। ਬਾਕੀ ਮਤਲਬ ਟੇਸਟ ਕਿਹੋ ਜਿਹਾ ਆ 5 ਰੁਪਏ ਦੇ ਵਿੱਚ? ਕਿਹੋ ਜਿਹਾ ਟੇਸਟ? ਮਤਲਬ ਤੁਸੀਂ ਇਹ ਲਾ ਲਓ ਕਿ ਫੀਲ ਹੋ ਜਾਂਦਾ ਕਿ ਹਾਂ ਸ਼ਾਇਦ 5 ਨਹੀਂ 10 ਹੀ ਲਾ ਤੇ ਆਪਾਂ, 10 ਰੁਪਏ ਆਪਾਂ ਪੇ ਬੈਕ ਲੈ ਲਈ ਮਨੀ ਉਹਨਾਂ ਤੋਂ। ਕੀ ਬਾਤ ਹੈ, ਕੀ ਬਾਤ! ਇਨਕੇ ਕਹਿਣੇ ਦਾ ਮਕਸਦ ਮਤਲਬ ਇਹ ਹੈ ਕਿ ਅਗਰ 5 ਰੁਪਏ ਲਗਾ ਰਹੇ ਤਾਂ ਜੋ ਟੇਸਟ ਹੈ ਉਹ 10 ਰੁਪਏ ਖਰਚ ਕੇ ਵੀ ਐਸਾ ਟੇਸਟ ਮਿਲਤਾ ਹੈ, ਉਹੀ ਟੇਸਟ ਇਹ 5 ਰੁਪਏ ਮੇਂ ਵੀ ਪ੍ਰੋਵਾਈਡ ਕੀਆ ਜਾ ਰਹਾ ਹੈ, ਯਹਾਂ ਪੇ 5 ਰੁਪਏ ਮੇਂ ਪ੍ਰੋਵਾਈਡ ਕਰ ਰਹੇ ਹੈ। ਤੋ ਮੇਰੇ ਸਾਥ ਇਹ ਛੋਟੇ ਉਸਤਾਦ, ਆਜਾ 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 ਆਜਾ। ਕੀ ਨਾਮ ਹੈ ਤੇਰਾ ਰਾਜੇ? ਇੰਦਰਜੀਤ ਸਿੰਘ। ਇੰਦਰਜੀਤ, ਇੱਥੇ ਕਦੋਂ ਆਇਆ, ਕਦੋਂ ਤੋਂ ਆ ਰਿਹਾ? ਮੈਨੂੰ 2-3 ਮਹੀਨੇ ਹੋ ਰਹੇ ਮੈਂ ਇੱਥੇ ਆ ਰਿਹਾ ਜੀ। ਅੱਛਾ, ਟੇਸਟੀ ਵੀ ਲੱਗਦੀ? ਬਹੁਤ ਸਵਾਦ ਹੈ ਜੀ। ਕੀ ਖਾ ਰਿਹਾ? ਮੈਂ ਖਾ ਰਿਹਾ ਬ੍ਰੈਡ ਪਕੌੜਾ। ਕਿੰਨੇ ਪੀਸ ਖਾਦੇ ਆ? 2 ਪੀਸ ਖਾ ਲਏ। ਓਏ, ਜਿੰਦੇ 4 ਆ 2 ਖਾ ਲਏ, 3 ਬਾਕੀ ਕਿਦਾਂ? ਇੱਕ ਖਾਦਾ ਹੈ। ਹੈ? ਇੱਕ ਖਾ ਲਿਆ। ਅੱਛਾ, ਇੱਕ ਖਾ ਲਿਆ, ਬਾਕੀ 3 ਵੀ ਤੂੰ ਹੀ ਖਾਏਗਾ ਕਿ ਲੈ ਕੇ ਜਾਏਗਾ? ਨਹੀਂ, ਖਾਣੇ ਆ ਜੀ। ਖਾ ਫਿਰ, ਦਿਲ ਕਰ ਇਸ ਨੂੰ ਕਰਨੇ ਦਿੱਤੇ ਇੰਜੋਏ। ਇੰਦਰਜੀਤ ਕੌਰ, ਹਮ ਬਾਤ ਕਰਤੇ ਹੈਂ, ਭਾਜੀ ਕਿੱਥੇ ਗਏ? ਉਹ ਚਲੇ ਗਏ, ਭਾਜੀ ਚਲੇ ਗਏ। ਔਰ ਇੱਕ ਔਰ ਬੰਦਾ ਖੜਾ ਤੇ ਬੜੇ ਬਹੁਤ ਬੜੀਆ ਬੰਦੇ ਤੇ ਯਾਰ, ਲੇਕਿਨ ਉਹ ਮਤਲਬ ਖਾ ਪੀ ਕੇ ਫਟਾਫਟ ਨਿਕਲ ਗਏ। ਤੇ ਹਮ ਭਾਜੀ ਨਾਲ ਗੱਲ ਕਰ ਰਹੇ ਹਾਂ। ਭਾਜੀ, ਤੁਹਾਡਾ ਸ਼ੁਭ ਨਾਮ? ਸੁਰਿੰਦਰ ਸਿੰਘ। ਸੁਰਿੰਦਰ ਜੀ, ਸੁਰਿੰਦਰ ਜੀ ਕੀ ਖਾ ਰਹੇ ਹੋ? ਛੋਲੇ, ਬ੍ਰੈਡ ਪੀਸ, ਬ੍ਰੈਡ ਟੋਸਟ। ਔਰ ਕਿਹੋ ਜਿਹਾ ਲੱਗਿਆ ਤੁਹਾਨੂੰ? ਬਹੁਤ ਵਧੀਆ ਭਾਜੀ। 10 ਚੋਂ ਕਿੰਨੇ ਨੰਬਰ ਦਊਂਗੇ? 10 ਚੋਂ 10 ਦੇ ਹੀ ਦਊਂਦੇ ਹਾਂ। 10 ਬਣਦੇ ਨਹੀਂ ਹੁੰਦਾ? ਨਹੀਂ, ਬਣਦੇ ਤਾਂ 11 ਨੇ, ਬਸ ਮਿਲਦੇ ਨਹੀਂ ਹੈਗੇ ਉਹ। ਦੋਸਤੋ, ਇਤਨਾ ਬੜੀਆ ਔਰ ਇਤਨਾ ਸ਼ਾਨਦਾਰ ਟੇਸਟ ਹੈ ਬ੍ਰੈਡ ਪਕੌੜੇ ਕਾ, ਟਿੱਕੀ ਕਾ, ਔਰ ਇਤਨੀ ਮੈਂ ਬਹੁਤ ਵਾਰ ਖਾ ਚੁੱਕਾ ਹੂੰ, ਔਰ ਮੈਂ ਆਜ ਆਪਕੇ ਸਾਹਮਣੇ ਵੀ ਕੈਮਰੇ ਪੇ ਵੀ ਖਾ ਕੇ ਆਪਕੋ ਬਤਾਤੇ ਕਿ ਕੈਸਾ ਟੇਸਟ ਹੈ। ਤੋ ਦਿਓ ਭਾਜੀ, ਸਾਨੂੰ ਵੀ ਲਾ ਕੇ ਦਿਓ ਬ੍ਰੈਡ ਪਕੌੜਾ ਅਤੇ ਟਿੱਕੀ, ਤੋ ਬਣ ਕੇ ਆ ਜਾਏ ਫਿਰ ਆਪਕੋ ਦੇਤੇ ਹੈ। ਤੋ ਲਓ ਜੀ ਦੋਸਤੋ, ਇਹ ਦਿਖਾਤਾ ਹੂੰ ਮੈਂ ਆਪਕੋ, ਇਹ ਹਮਾਰਾ ਬ੍ਰੈਡ ਪਕੌੜਾ ਬਣ ਕੇ ਆ ਚੁੱਕਾ ਹੂਆ ਹੈ, ਔਰ ਬੜਾ ਅੱਛਾ ਬ੍ਰੈਡ ਪਕੌੜਾ ਹੈ। ਆਜ ਥੋੜੀ ਸੀ ਲਾਈਟ ਕੀ ਦਿੱਕਤ ਰਹੇ ਗੀ, ਕਿਉਂਕਿ ਲਾਈਟ ਗਈ ਹੋਈ ਸੀ, ਤੋ ਮੇਰੀ ਉਹ ਜੋ ਫਲੈਸ਼ ਹੈ ਉਹ ਚਾਰਜ ਨਹੀਂ ਸੀ, ਥੋੜ੍ਹਾ ਸਾ ਇਸ਼ੂ ਰਹੇਗਾ, ਲੇਕਿਨ ਆਪ ਥੋੜ੍ਹਾ ਸਾ ਕਰਦੇ ਤੋ ਕਿਆ ਬਾਤ ਹੈ। ਵੈਸੇ ਭਈਆ ਨੇ ਲਾਈਟ ਲਗਾ ਦੀ, ਭਾਜੀ ਨੇ ਲਾਈਟ ਲਗਾ ਦੀ, ਥੈਂਕ ਯੂ ਭਾਜੀ। ਤੋ ਇਹ ਬ੍ਰੈਡ ਪਕੌੜਾ ਬਣ ਕੇ ਆ ਗਿਆ, ਦੇਖੀਏ ਇਸਕੇ ਸਾਥ ਜੋ ਮਿਲਤੀ ਹੈ ਹਰੀ ਚਟਨੀ, ਔਰ ਇਹ ਹੈ ਹਮਾਰਾ ਬ੍ਰੈਡ ਪਕੌੜਾ। ਔਰ ਅਬ ਮੈਂ ਇਸਕੋ ਕਰਕੇ ਜਾ ਰਹਾ ਹੂੰ ਟੇਸਟ। ਤੋ ਗਰਮ ਦਾ ਭਈਆ ਮੂੰਹ ਜਲ ਗਿਆ, ਟੇਸਟ ਮੈਂ ਨਹੀਂ ਬੋਲੂੰਗਾ, ਯਹਾਂ ਪੇ ਆਪਕੋ ਹਰ ਬੰਦਾ ਇਸ ਚੀਜ਼ ਕਾ ਟੇਸਟ ਬਤਾ ਚੁੱਕਾ ਹੈ, ਇਟ ਇਜ਼ ਸੋ ਗੁੱਡ ਸੋ ਯਮ। 10 ਰੁਪਏ ਮੇਂ ਬ੍ਰੈਡ ਪਕੌੜਾ ਯਾਰ, ਇਤਨਾ ਨਰਮ ਹੈ, ਮੈਂ ਆਪਕੋ ਇਸਕੋ ਮਤਲਬ ਗਰਮ ਹੈ ਇਸ ਲਈ ਨਹੀਂ, ਇਹ ਦੇਖੀਏ ਐਸੇ ਟੁੱਟ ਗਿਆ ਬ੍ਰੈਡ ਪਕੌੜਾ, ਤੋ ਸੋਚ ਸਕਦੇ ਕਿਤਨਾ ਨਰਮ ਹੈ, ਆਲੂ ਕੀ ਫੀਲਿੰਗ ਹੈ ਅੰਦਰ, ਔਰ ਮਜ਼ੇਦਾਰ ਟੇਸਟ ਕੇ ਸਾਥ। ਇਸਕੇ ਬਾਅਦ ਟਿੱਕੀ ਲੱਗ ਕੇ ਆ ਰਹੀ ਹੈ, ਤਦ ਤੱਕ ਮੈਂ ਇਸਕੋ ਕਰਤਾ ਹੂੰ ਖਤਮ, ਆਪ ਕੀਜੀਏ ਵੇਟ, ਫਿਰ ਮਿਲਤੇ ਹੈਂ। ਤੋ ਲਓ ਜੀ ਦੋਸਤੋ, ਇਹ ਦੇਖੋ ਬੜੀਆ ਸੀ ਟਿੱਕੀ ਬਣ ਕੇ ਹਮਾਰੀ ਤਿਆਰ ਹੋ ਕੇ ਆ ਗਈ ਹੈ, ਛੋਟੀ ਜਿਹੀ ਟਿੱਕੀ, ਔਰ ਮੈਂ ਆਪਕੋ ਦਿਖਾਤਾ ਹੂੰ ਤੋੜ ਕੇ ਇਸਕੋ, ਇਹ ਦੇਖੀਏ ਕਿਆ ਬਾਤ, ਕਿਆ ਬਾਤ, ਕਿਆ ਬਾਤ, ਔਰ ਕਿਤਨੀ ਕਰੰਚੀ ਹੈ, ਕਿਤਨੀ ਕੜਕ ਹੈ, ਇਸਕਾ ਤੋ ਅੰਦਾਜ਼ਾ ਆਪਕੋ ਹੋ ਜਾਏਗਾ। ਇਸਕੋ ਖਾਣੇ ਜਾ ਰਹਾ ਹੂੰ ਮੈਂ ਚਟਨੀ ਕੇ ਸਾਥ। ਗਰਮਾ ਗਰਮ ਟਿੱਕੀ ਖਾਣੇ ਦਾ ਮਜ਼ਾ ਹੀ ਕੁਝ ਹੋਰ ਹੈ, ਗੋਭੀ ਦੀ ਐਸੀ ਟਿੱਕੀ ਮੇਰੇ ਖਿਆਲ ਸੇ ਆਪਕੋ ਇਸ ਏਰੀਆ ਮੇਂ ਕਹੀਂ ਨਹੀਂ ਮਿਲੇਗੀ, ਅਗਰ ਆਪਕੇ ਏਰੀਆ ਮੇਂ ਮਿਲਤੀ ਹੈ ਤੋ ਮੁਝੇ ਜ਼ਰੂਰ ਬਤਾਈਏਗਾ, ਯਹਾਂ ਇਸ ਏਰੀਆ ਮੇਂ ਗੋਭੀ ਦੀ ਟਿੱਕੀ
ਟਾਈਮਿੰਗ ਕਿੰਨੇ ਵਜੇ ਆਉਂਦੇ ਭਾਅ ਜੀ? ਦੁਪਹਿਰ 3 ਵਜੇ ਸੇ ਲੈ ਕੇ 4 ਵਜੇ ਹੀ ਆਈਏਗਾ, 3 ਵਜੇ ਆ ਕੇ ਇਸਕੇ ਬਾਅਦ ਤਿਆਰੀ ਕਰਨੀ ਹੋਤੀ ਹੈ। 4 ਵਜੇ ਸੇ ਲੈ ਕੇ ਰਾਤ ਕੇ 8 ਵਜੇ ਯਹਾਂ ਪੇ ਹੋਤੇ ਹੈ। 4 ਘੰਟੇ ਮੇਂ ਜੀਨ ਆਪਕੋ ਯਹਾਂ ਪੇ ਮਿਲ ਸਕਤੇ ਹੈ। ਲੋਕੇਸ਼ਨ ਹੈ ATI ਰੋਡ, ਔਰ ਯੇ ਹੈ ਭਗਵਤੀ ਬੀਕਾਨੇਰ ਸਵੀਟਸ ਕੇ ਬਿਲਕੁਲ ਅਪੋਜ਼ਿਟ ਸਾਹਮਨੇ। ਆਪ ਯਹਾਂ ਪੇ ਆ ਸਕਤੇ ਹੈ। ਲੋਕੇਸ਼ਨ ਆਪਕੋ ਵੀਡੀਓ ਕੇ ਡਿਸਕ੍ਰਿਪਸ਼ਨ ਮੇਂ ਮਿਲ ਜਾਏਗੀ। ਮੈਂ ਕਰ ਲੂੰ ਇਸਕੋ ਖਤਮ, ਇਸਕੇ ਬਾਅਦ ਇੱਕ ਔਰ ਚੀਜ਼ ਹੈ, ਇਸਕੇ ਬਾਅਦ ਇੱਕ ਔਰ ਚੀਜ਼ ਹੈ ਜੋ ਮੈਂ ਆਪਕੋ ਬਤਾਊਂਗਾ ਇਸ ਟਿੱਕੀ ਕੇ ਬਾਰੇ ਮੇਂ, ਲੇਕਿਨ ਪਹਿਲੇ ਇਸਕੋ ਖਤਮ ਕਰ ਲੂੰ। ਇਸਕੋ ਠੰਡੀ ਨਹੀਂ ਕਰਨਾ ਯਾਰ। तो दोस्तों हम फिनिश कर चुके हैं हमारी टिक्की और ब्रेड पकौड़ा दोनों, और बड़ा मज़ा आ गया। अल्टीमेट ऑसम सुपर से ऊपर थे। और एक चीज़ और जो टिक्की के बारे में खास है वो आपको बताएंगे हमारे सोना भाजी। दसो भाजी। हाँ जी भाई, ये अपना काम है जी, 1932 का चल रहा है। अच्छा जी। ये मेरे डैडी ने दादा जी ने शुरू किया जी काम जी। ओके। ये साडी मैं चौथी पीढ़ी लग गई मेरी यही काम दे विच। ओके। तो भैया ये जो टिक्की ब्रेड नहीं होती थी उस वक्त, जो टिक्की का काम है इनका 1932 से, मतलब इनके ग्रेट ग्रैंड फादर जो है वो काम करते थे, उसके बाद इनके दादाजी है, फिर इनके पिताजी, और अब ये चौथी पीढ़ी काम कर रही है। तो उसी वजह से स्वाद में भी बड़ा ज़बरदस्त, मतलब स्वाद था, टेस्ट था, वही टेस्ट मैंने वो तो किया नहीं, इसलिए नहीं बोल सकता कि वही टेस्ट आ गया निकल रहा है, लेकिन टेस्ट बहुत अच्छा था। तो दोस्तों आज के लिए इतना ही, और अगर आप हमारे इस चैनल पर पहली बार आए तो नीचे लाल रंग का सब्सक्राइब का बटन है उसको दबा के हमारे चैनल को जरूर सब्सक्राइब करें, बेल आइकन को दबा दीजिएगा ताकि आपको अपडेट डेली और लगातार पहुँचते रहे, क्योंकि हम ऐसी वीडियोज लेके आते रहते हैं। तो जल्दी मिलते हैं ऐसे ही एक और वीडियो के साथ। यहाँ की लोकेशन आपको वीडियो के डिस्क्रिप्शन में मिल जाएगी, इनका नंबर भी मिल जाएगा, अगर यहाँ पे आ रहे हैं तो कॉल करके आए ताकि ये यहाँ पे आपको मिल सके। तो जल्दी मिलते हैं ऐसे ही एक और वीडियो के साथ, तब तक के लिए नमस्कार, सत श्री अकाल एंड अदाब ते बाय बाय।